दुकान पर भरा दी है जी। तो मैं इतने अपना जो मोटरसाइकिल बनाना सीगा भी दुनिया इस मोटरसाइकिल देखे इदा का खास काम करना जी। एक दिन भी चल गया ना तो खबर पूरे वर्ल्ड तक चलेगी। ये मोटरसाइकिल देखने वास्ते जापान इंग्लैंड अमेरिका यूएस कनेडा तो सारे मंत्री भी देखने आएंगे भी मोटरसाइकिल बनया की। स्पीकर से भी आप देख सकते हैं ये कदों लैके आए तुम। हैलो हेलो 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 ऑटो के बोनस ला के ऑटो को कामयाब करो। ऑटो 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 टेंपो नहीं कहना जब टेंपू टेंपू करते फिर वो नीडू से फेसबुक की इंस्टाग्राम से उन्होंने पूरी चढ़ाई कर दी टेंपू टेंपू कह के तो वो टेंपू नहीं कहना इतने ऑटो रिक्शा कहना जी। गाड़ी पार्टी प्रधान कितने वो देख ही नहीं रहे वो अजय दवाई लैन गए दवाई लैन गनमैन के दवाई लैन गए इतने आप सारे बैठे थे। देखो जो गरीब कहे मैं वह करूँगा जी विकास करूँगा कारोबार है नहीं लोगों को और बाहर देश में बच्चे जाई जाते हैं बाहर भी कम है नहीं गा। प्रधानमंत्री आ नरेंद्र मोदी भाई और अपने भगवंत मान जी है सारे ही जिन्हें भी है साहिबान लीडर जिन्हें भी हैं पर जे इन्होंने ये चाहन तो इस देश का भला हो सकता जे ना चाहन तो फिर लगे रहो 50 साल इन्हों एक करोड़ बंदा साढ़े पांच बंदे एक करोड़ ना पांच बंदे मुकाबले करूंगे अं लड़ांगे उन्हों को फौजा वा उन्हों को पैसा वा उन्हों को अफसर आ उन्हों को तानाशाही उन्हों को लीडर आ उन्हों के महान महान लीडर कि प्रधानमंत्री आ कि उपति राष्ट्रपति आ कि मुख्यमंत्री आ साडा कोई भी नहीं गा। दस मई नूं जलंधर दे विच ज़िमनी चोण होण जा रही है ते सारियां पार्टियां दे उम्मीदवार अते जिहड़े आज़ाद खड़े ने वह भी जोरां शोरां ते प्रचार कर रहे ने। सांझा बेगमपुरा सांझा फ्रंट पार्टी तो नीटू शटरां वाला अज अपनी पुरानी दुकान ते तुसीं देख सकते हो कि नीटू शटरां वाला इत्थे मौजूद ने जिथे पहलों काम करते होंदे सन काम इन्होंने शटरां दा छड्ड दित्ता सीगा पर अज फिर अपनी दुकान ते मौजूद ने। नीटू जी की हाल चाल आ? हाँ जी ठीक है जी सत श्री अकाल जी। जी अच्छा सब तो पहले दसो कि तुसीं तां शटरां वाला काम छड्ड दित्ता सीगा तुसीं चोण प्रचार छड्ड के फिर काम शुरू करता? नहीं जी मैं अज इत्थे इह दुकान ते भरा दी है जी ते मैं इत्थे अपना जिहड़ा मोटरसाइकिल बनाउणा सीगा भी दुनिया इस मोटरसाइकिल नूं देखे वो मोटरसाइकिल है यो दुनिया का मोटरसाइकिल है जिन्होंने सारी दुनिया देखेगी आके भी ये मोटरसाइकिल किदा बनया ये मतलब कुछ खास काम कर जा रहे हो इन इदा का खास काम करना जो एक दिन भी चल गया ना तो खबर पूरे वर्ल्ड तक चलेगी। ये मोटरसाइकिल देखने वास्ते जापान इंग्लैंड अमेरिका यूएस कनेडा तो सारे मंत्री भी देखने आएंगे भी मोटरसाइकिल बनया की करने की लगे हो यदा हालात है नहीं दसना जी ये जो अभी खोलेंगे सारा जुगाड़ कर देंगे तो फिर दसा आप अंदर जाके गलबात करते दुकान के अंदर जाके गलबात करते हैं। तो 10 मई नूं जिहड़ियां चोणां होण जा रहियां ने ते प्रचार छड्ड के तुसीं इत्थे मोटरसाइकिल दवाले होए हो? देखो जी जे मोटरसाइकिल साडा चल गया ये शायद सानूं वड्डियां कंपनियां सानूं बाहर दियां कंपनी कहणगे आ के बई तुसीं बाहरली एजेंसी च आ के मोटरसाइकिल तुसीं इदां दा बनाओ जी ते फिर मतलब गाउणा बजाउणा जां बाकी चोणां विच खड़े सब छड्ड दिओ? नहीं जिहड़ा मोटरसाइकिल बना लेगा क्योंकि इत्थे मैं खुद प्रचार करना कि बाकी लीडरां कोल नहीं कि जिन्हां को 50-50 करोड़ रुपया वा 50-50 लाख बंदे है जिन्हों को गड्डिया 50-50 वो मतलब कि मैं कला ही आ एक बंदा लड़ रहा बाकी वो दुनिया सारी जुड़ी है ते देखो हौसला जी। आ स्पीकर जो भी आप देख सकते हैं ये कदों लैके आए तुम? ये नवा जी नवा स्पीकर लवेंगे नवा सारा कुछ लगेगा मेरा क्योंकि मेरा मोटरसाइकिल जब नवा इदा नवी चीज़ तैयार कर रहा तो मैं चाहना भी एक दुनिया के इदा चीज़ कैम मिसाइल कैम हो कि लोग देख कि नहीं यार बंदे ने बड़ा काम खिंचया। अच्छा ये जरा स्पीकर है मोटरसाइकिल से फिट करना? ये मैं मोटरसाइकिल से फिट करना जी आप फिट करूँगा जी मैं आप ही कारागरी कर रहा मैं सारा कुछ आप कर रहा भी एक मैं प्रचार भी एक मैं किया मेरे लोगों के प्रचार लोग कहता 1500 खर्चा आया लोग कोई कहता मेरा 2000 आया कोई कहता मेरा 10000 आया मैं कहना जी मेरा कोई खर्चा नहीं आया वो कि मैं देखो जी आप ही आ देखो जी उन्होंने टेंपू कहना गलत गल हो जाती है टेंपू नहीं कहना जब टेंपू टेंपू करते फिर वो नीडू से फेसबुक की इंस्टाग्राम से उन्होंने पूरी चढ़ाई कर दी टेंपू टेंपू कह के तो वो टेंपू नहीं कहना इतने ऑटो रिक्शा कहना जी ऑटो रिक्शा के मोहर लाओ सारे जने ऑटो रिक्शा कामयाब। पार्टी प्रधान कितने वो देख ही नहीं रहे वो अजय दवाई लैन गए दवाई लैन गनमैन दवाई लैन गए इतने आप सारे बैठे थे मैं क्या मैं मोटरसाइकिल ठीक करता वह
ਤੁਸੀਂ ਆਓ ਕਹਿੰਦੇ ਠੀਕ ਹੈ ਜੀ ਦਵਾਈ ਲੈ ਕੇ ਆਉਂਦੇ ਤਾਂ ਆਪਾਂ ਨਾਲ ਹੀ ਤੁਰ ਪੈਣਾ ਜੀ ਪਰ ਜਿਸ ਤਰ੍ਹਾਂ ਨਾ ਬਾਕੀ ਪਾਰਟੀਆਂ ਪ੍ਰਚਾਰ ਕਰ ਰਹੀਆਂ ਨੇ ਕਦੀ ਕਿਤੇ ਜਾ ਰਹੀਆਂ ਨੇ ਕਦੀ ਕਿਤੇ ਜਾ ਰਹੀਆਂ ਨੇ ਕਦੀ ਜਲੰਧਰ ਸੈਂਟਰਲ ਕਦੀ ਪੱਛਮੀ ਕਦੀ ਕਿਤੇ ਤੁਸੀਂ ਕਿਤੇ ਦੇਖ ਹੀ ਨਹੀਂ ਰਹੇ ਹੋ ਤੁਸੀਂ ਬਹੁਤ ਢਿੱਲੇ ਲੱਗ ਰਹੇ ਹੋ ਜਿੱਦਣ ਅਸੀਂ ਆਏ ਨਾ ਉਦੋਂ ਸਾਰੀ ਦੁਨੀਆ ਦੇਖੇਗੀ ਚਾਹੇ ਇੱਕ ਦਿਨ ਦੀ ਇੱਕ ਦਿਨ ਇਹਨਾਂ ਦਾ ਸੌ ਕਹਿੰਦੇ ਸੌ ਦਿਨ ਚੋਰ ਦਾ ਅਤੇ ਇੱਕ ਦਿਨ ਸਾਧ ਦਾ ਸਾਡਾ ਇੱਕ ਦਿਨ ਇੱਦਾਂ ਦਾ ਹੋਣਾ ਕਿ ਲੋਕ ਐਂਡ ਤੋਂ ਲੈ ਕੇ ਸ਼ੁਰੂ ਤੱਕ ਸਾਰੇ ਭੁੱਲ ਜਾਣਗੇ ਮਤਲਬ ਬਾਕੀਆਂ ਨੂੰ ਤੁਸੀਂ ਚੋਰ ਕਹਿ ਰਹੇ ਹੋ ਨਹੀਂ ਚੋਰ ਨਹੀਂ ਕਹਿ ਰਿਹਾ ਗੱਲ ਇੱਕ ਕਹਾਵਤ ਬਣੀ ਹੈ ਕੋਈ ਚੋਰ ਮੈਂ ਆਪਣਾ ਨੂੰ ਕਹਿੰਦਾ ਮੇਰੇ ਚੋਰ ਮੈਂ ਚੋਰ ਹਾਂ ਵੀ ਮੈਂ ਇੱਦਾਂ ਉਹ ਨਹੀਂ ਗੱਲ ਹੈਗੀ ਇੱਕ ਕਹਾਵਤ ਹੈ ਮੁਹਾਵਰਾ ਵਾ ਇੱਕ ਮੁਹਾਵਰਾ ਜਾਂ ਲੀਡਰਾਂ ਨੂੰ ਮੈਂ ਨਹੀਂ ਕਿਹਾ ਜਾਂ ਕੋਈ ਹੋਰ ਨੂੰ ਨਹੀਂ ਕਿਹਾ ਇੱਕ ਲੋਕਾਂ ਦਾ ਮੁਹਾਵਰਾ ਵਾ ਕਿ ਕਹਿੰਦੇ ਨਾ ਉਹ ਮਤਲਬ ਕਿ ਮੁਹਾਵਰਾ ਜਿੱਦਾਂ ਕਿਸੇ ਕੋਲ ਸੁਣੀਦਾ ਆਪਾਂ ਉਹ ਮੁਹਾਵਰਾ ਦੱਸਿਆ ਮੈਂ ਕਿ ਇਹ ਮੇਰਾ ਮੋਟਰਸਾਈਕਲ ਦੁਨੀਆ ਨੂੰ ਐਂਡ ਕਰਾ ਦੇਗਾ ਜੀ ਇਹ ਮੈਨੂੰ ਨਹੀਂ ਲੱਗਦਾ ਕਿ ਪੂਰੇ ਹਿੰਦੁਸਤਾਨ ਪੂਰੇ ਵਰਲਡ ਦੇ ਲੋਕ ਫੋਟੋ ਖਿੱਚਣਗੇ ਤਸਵੀਰ ਮੇਰੇ ਨਾਲ ਪਾਉਣਗੇ ਵੀ ਯਾਰ ਮੋਟਰਸਾਈਕਲ ਵਾਕਿਆ ਉਹਨੇ ਬੰਬ ਬਣਾਇਆ ਵਾ ਇਹ ਦੁਨੀਆ ਦੇ ਵਿੱਚ ਅਲੱਗ ਹੀ ਹੈ ਜੀ ਅਤੇ ਪ੍ਰਚਾਰ ਕਿਵੇਂ ਚੱਲ ਰਿਹਾ ਪ੍ਰਚਾਰ ਸਵੇਰ ਤੋਂ ਪ੍ਰਚਾਰ ਆ ਜੀ ਅੱਜ ਰਾਤ ਨੂੰ ਮੋਟਰਸਾਈਕਲ ਸਾਰਾ ਤਿਆਰ ਕਰ ਦੇਣਾ ਜੀ ਕਿਉਂਕਿ ਮੋਟਰਸਾਈਕਲ ਦੀ ਹਾਲਤ ਬਹੁਤ ਖਰਾਬ ਸੀਗੀ ਅਤੇ ਅਸੀਂ ਆਪ ਹੀ ਠੀਕ ਕਰਦੇ ਪਏ ਹਾਂ ਪੈਸੇ ਪੂਏ ਹੈ ਨਹੀਂ ਕਿ ਜਿੰਨੇ ਕੁ ਪੈਸੇ ਅਸੀਂ ਲਾ ਬੈਠੇ ਆਪਣੇ ਕੋਲੋਂ ਹੁਣ ਗਰੀਬੀ ਦਾਵਾ ਵਾ ਸਾਡੇ 'ਤੇ ਅਤੇ ਜੇ ਆਪਾਂ ਗੱਲ ਕਰੀਏ ਤਾਂ ਇੰਨੇ ਤਕੜੇ ਦੇਸ਼ ਵਿੱਚ ਆਪਾਂ ਖੜ੍ਹੇ ਹਾਂ ਅਤੇ ਸਰਕਾਰੀ ਕੋਟੇ ਦੇ ਲੋਕਾਂ ਨੂੰ ਕਾਗਜ਼ ਮਿਲਦਾ ਵਾ ਐਮ ਪੀਆਂ ਨੂੰ ਸਾਨੂੰ ਹਜੇ ਤੱਕ ਤਾਂ ਕੋਈ ਸਹੂਲਤ ਮਿਲੀ ਨਹੀਂ ਕਿਉਂਕਿ ਆਪਾਂ ਆਪਣੇ ਕੋਲੋਂ ਪੈਸੇ ਖਰਚ ਕੇ ਆਪਣਾ ਸਾਰਾ ਆਪਣੇ ਕੋਲੋਂ ਹੀ ਜਗਾੜਮੈਂਟ ਕਰਕੇ ਆਪਣੇ ਕੋਲੋਂ ਲੜਨਾ ਬੜੀ ਵੱਡੀ ਗੱਲ ਹੈ ਵੋਟਾਂ ਵਿੱਚ ਖੜ੍ਹੇ ਹੋਣਾ ਹੀ ਬੜੀ ਵੱਡੀ ਗੱਲ ਹੈ ਲੜਨਾ ਤਾਂ ਦੂਰ ਦੀ ਗੱਲ ਹੈ ਜੀ ਔਰ ਹਜ਼ਾਰ ਕੁ ਬੰਦਾ ਮੈਨੂੰ ਫੋਨ ਕਰ ਬੈਠਾ ਯਾਰ ਤੂੰ ਕੋ ਖੜ੍ਹਾ ਯਾਰ ਤੂੰ ਕੋ ਮੈਂ ਕਿਹਾ ਜਿਹੜੇ ਬਾਕੀ 19 ਬੰਦੇ ਖੜ੍ਹੇ ਉਹਨਾਂ ਨੂੰ ਕਿਸੇ ਨੂੰ ਫੋਨ ਨਹੀਂ ਆਇਆ ਅਤੇ ਯਾਰ ਮੇਰਾ ਡਰ ਕਹਿੰਦਾ ਤੇਰਾ ਡਰ ਵਾ ਤੂੰ ਨਹੀਂ ਖੜ੍ਹਾ ਹੋਣਾ ਬਾਕੀਆਂ ਦੀ ਕੋਈ ਗੱਲ ਨਹੀਂ ਕਿ ਇਹ ਸਮਝ ਨਹੀਂ ਚੱਕਰ ਬਾਕੀ ਜੇ ਮੰਨ ਲਓ ਤੁਸੀਂ ਜਿੱਤ ਗਏ ਅਤੇ ਕਿਹੜੇ ਕਿਹੜੇ ਕੰਮ ਸੋਚੇ ਆ ਕਿਹੜੇ ਕਿਹੜੇ ਕੰਮ ਕਰਨੇ ਆ ਦੇਖੋ ਜੋ ਗਰੀਬ ਕਹਿਣਗੇ ਮੈਂ ਉਹ ਕਰੂੰਗਾ ਜੀ ਵਿਕਾਸ ਕਰੂੰਗਾ ਕਾਰੋਬਾਰ ਹੈ ਨਹੀਂ ਲੋਕਾਂ ਕੋਲ ਉਹ ਬਾਹਰਲੇ ਦੇਸ਼ ਵਿੱਚ ਬੱਚੇ ਜਾਈ ਜਾਂਦੇ ਆ ਬਾਹਰ ਵੀ ਕੰਮ ਹੈ ਨਹੀਂਗਾ ਅਤੇ ਜੇ ਆਪਣੇ ਦੇਸ਼ ਵਿੱਚ ਜੇ ਐਡਾ ਤਕੜਾ ਦੇਸ਼ ਇੰਡੀਆ ਦਾ ਦੇਸ਼ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਭਾਈ ਔਰ ਆਪਣੇ ਭਗਵੰਤ ਮਾਨ ਜੀ ਹੈ ਸਾਰੇ ਹੀ ਜਿੰਨੇ ਵੀ ਆ ਸਾਹਿਬਾਨ ਲੀਡਰ ਜਿੰਨੇ ਵੀ ਆ ਪਰ ਜੇ ਇਹਨਾਂ ਨੇ ਇਹ ਚਾਹਣ ਤਾਂ ਇਸ ਦੇਸ਼ ਦਾ ਭਲਾ ਹੋ ਸਕਦਾ ਜੇ ਨਾ ਚਾਹਣ ਤਾਂ ਫਿਰ ਲੱਗੇ ਰਹੋ 50 ਸਾਲ ਹੋ 90 ਸਾਲ ਹੋ ਗਿਆ ਸਾਡੇ ਦੇਸ਼ ਦੀ ਆਜ਼ਾਦੀ ਨੂੰ ਮਿਲਣ ਨੂੰ ਅੱਜ ਤੱਕ ਸਾਡਾ ਬੇੜਾ ਗਰਕ ਹੀ ਹੋਇਆ ਭੀਮ ਰਾਓ ਡਾਕਟਰ ਬਾਬਾ ਸਾਹਿਬ ਠੀਕ ਹੈ ਜੀ ਉਹਨਾਂ ਨੇ ਸਾਡੀ ਬੋਰਡ ਦਾ ਅਧਿਕਾਰ ਦੇ ਦਵਾਇਆ ਔਰ 14 ਅਪ੍ਰੈਲ ਨੂੰ ਸਾਡੀ ਬੋਰਡ ਦਾ ਸਹੀ ਮੈਨੂੰ ਅਧਿਕਾਰ ਪਤਾ ਲੱਗਾ ਸਾਨੂੰ ਜਦੋਂ ਵੀ ਸਾਡੀਆਂ ਵੋਟਾਂ 14 ਅਪ੍ਰੈਲ ਵਾਲੇ ਦਿਨ ਸਾਨੂੰ ਪਤਾ ਲੱਗਾ ਵੀ ਸਾਡਾ ਅਧਿਕਾਰ ਵੋਟਾਂ ਦਾ ਜਿਹੜਾ ਦਵਾਇਆ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਉਹ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਕਿਉਂਕਿ ਇੱਦਾਂ ਦੇ ਹਿੰਦੁਸਤਾਨ ਦੇ ਵਿੱਚ ਰਹਿ ਕੇ ਆਪਾਂ ਹਜੇ ਵੀ ਰਾਜਨੀਤੀ ਦੇ ਵਿੱਚ ਗੰਦੀ ਰਾਜਨੀਤੀ ਦੇ ਵਿੱਚ ਬੜੇ ਵਿੱਚ ਬੰਦੇ ਵਿੱਚ ਪੀਸੇ ਜਾਂਦੇ ਵੀ ਨਹੀਂ ਦੱਸਦੇ ਪੂਰੀ ਗੱਲ ਪਰ ਮੈਂ ਜਿੱਦਣ ਮੋਟਰਸਾਈਕਲ ਤਿਆਰ ਕਰੂੰਗਾ ਉਦੋਂ ਸਾਰਾ ਕੁਝ ਦੱਸੂਗਾ ਉਦੋਂ ਇੱਕ ਜੂਮ ਹੀ ਵੱਖਰਾ ਹੋਣਾ ਇਹਨਾਂ ਦਾ ਇੱਕ ਕਰੋੜ ਬੰਦਾ ਸਾਡੇ 5 ਬੰਦੇ 1 ਕਰੋੜ ਨਾ 5 ਬੰਦੇ ਮੁਕਾਬਲੇ ਕਰੂਗੇ ਤੁਸੀਂ ਇੱਕ ਗੱਲ ਕਹੀ ਸੀਗੀ ਕਿ ਇਸ ਵਾਰ ਜਿਹੜਾ ਮੈਂ ਪ੍ਰਚਾਰ ਕਰਨਾ ਨਾ ਦੁਨੀਆ ਖੜ ਖੜ ਦੇਖੇਗੀ ਮੈਂ ਹਸਤੀ ਮਾਨ ਦੀ ਵਰਦੀ ਪਾ ਕੇ ਪ੍ਰਚਾਰ ਕਰਨਾ ਉਹ ਤੁਸੀਂ ਕਿਤੇ ਦਿਖੇ ਹੀ ਨਹੀਂ ਹਸਤੀ ਮਾਨ ਦੀ ਵਰਦੀ ਹੁਣ ਮੋਟਰਸਾਈਕਲ ਤਿਆਰ ਕਰਾਂਗਾ ਇੱਦਾਂ ਨਹੀਂ ਪਾ ਕੇ ਤੁਰ ਘੁੰਮਣਾ ਮੈਂ ਵਾ ਕੋਈ ਨਹੀਂ ਦੇਖੋ ਪਤਾ ਕਿ ਇਹਨਾਂ ਕੋਲ ਬਹੁਤ ਪੈਸਾ ਵਾ ਬਹੁਤ ਇਹਨਾਂ ਝੰਡੇ ਲੱਗੇ ਆ ਬੈਨਰ ਲੱਗੇ ਆ ਨਾ ਸਾਡੇ ਕੋਲ ਪੈਸਾ ਨਾ ਸਾਡੇ ਕੋਲ ਪਾਵਰ ਜਿੰਨਾ ਕੁ ਸਾਡੇ ਕੋਲ ਫਿਰ ਜੇ ਉਹ ਸਾਡੇ ਕੋਲ ਦੇਖੋ ਜਾਂ ਤਾਂ ਦੁਨੀਆ ਦੇਖਦੀ ਬੜਾ ਸੋਹਣਾ ਬੰਦਾ ਰੱਜ ਕੇ ਹੋਵੇ ਜਾਂ ਦੇਖਦੀ ਜਿਹਦਾ ਬਹੁਤ ਜ਼ਿਆਦਾ ਜਲੂਸ ਨਿਕਲਿਆ ਹੋਵੇ ਸਾਡਾ ਤਾਂ ਭਾਈ ਗਰੀਬ ਬੰਦੇ ਆ ਸਾਡੇ ਤਾਂ ਪੱਲੇ ਕੁਛ ਨਹੀਂ ਗਾ ਪਰ ਅਸੀਂ ਫਿਰ ਵੀ ਕਹਿੰਦੇ ਅਸੀਂ ਲੜਾਂਗੇ ਉਹਨਾਂ ਕੋਲ ਫੌਜਾਂ ਵਾ ਉਹਨਾਂ ਕੋਲ ਪੈਸਾ ਵਾ ਉਹਨਾਂ ਕੋਲ ਅਫਸਰ ਆ ਉਹਨਾਂ ਕੋਲ ਤਾਨਾਸ਼ਾਹੀ ਆ ਉਹਨਾਂ ਕੋਲ ਲੀਡਰ ਆ ਉਹਨਾਂ ਦੇ ਮਹਾਨ ਮਹਾਨ ਲੀਡਰ ਆ ਕਿਸੇ ਦਾ ਪ੍ਰਧਾਨ ਮੰਤਰੀ ਆ ਕਿਸੇ ਦਾ ਉਪਪਤੀ ਰਾਸ਼ਟਰਪਤੀ ਆ ਕਿਸੇ ਦਾ ਮੁੱਖ ਮੰਤਰੀ ਆ ਸਾਡਾ ਕੋਈ ਵੀ ਨਹੀਂ ਗਾ ਸਾਡਾ ਮੈਂ ਸਰਦਾਰ ਸੁੱਚਾ ਸਿੰਘ ਬੇਗਮਪੁਰਾ ਸਾਂਝਾ ਫਰੰਟ ਗੁਰੂ ਰਵਿਦਾਸ ਸਮਾਜ ਗੁਰੂ ਵਾਲਮੀਕ ਸਮਾਜ ਦੀ ਕੌਮ ਦੀ ਪਾਰਟੀ ਹੈ ਇਹ ਗਰੀਬਾਂ ਦੀ ਪਾਰਟੀ ਹੈ ਇਹਦੇ ਵਿੱਚ ਜਿਹੜਾ ਬੰਦਾ ਆਏਗਾ ਵੋਟ ਪਾਏਗਾ ਵੋਟ ਦਾ ਸੱਚਾ ਅਧਿਕਾਰ ਮਿਲੇਗਾ ਦੇਖੋ ਮੈਨੂੰ ਭਾਵੇਂ ਵੋਟ ਤੁਸੀਂ ਇੱਕ ਨਾ ਪਾਓ ਆਪਣੇ ਮੂੰਹ 'ਚ ਕੋਈ ਲੀਡਰ ਨਹੀਂ ਕਹਿੰਦਾ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਲਿਓ ਵਜ੍ਹਾ ਕਿ ਆਉਣ ਵਾਲੇ ਲੀਡਰਾਂ ਨੇ ਤੁਹਾਡੇ ਬੱਚਿਆਂ ਨੂੰ ਗੁਲਾਮ ਬਣਾ ਲੈਣਾ ਤੁਹਾਡੇ ਬੱਚਿਆਂ ਨੂੰ ਕਦੀ ਕੰਮ ਕਾਰੋਬਾਰ ਨਹੀਂ ਦੇਣਾ ਤੁਹਾਡੇ ਬੱਚਿਆਂ ਲੜਾ ਲੜਾ ਕੇ ਮਾਰ ਦੇਣਾ ਇਹਨਾਂ ਨੇ ਇਸ ਤੋਂ ਚੰਗਾ ਤੁਸੀਂ ਆਪਣੇ ਬੱਚਿਆਂ ਨੂੰ ਨਾ ਪੜ੍ਹਾਓ ਲਿਖਾਓ ਭਾਵੇਂ ਮੈਨੂੰ ਵੋਟ ਨਾ ਦਿਓ ਕਿਉਂਕਿ ਡਾਕਟਰ ਭੀਮ ਰਾਓ ਬਾਬਾ ਸਾਹਿਬ ਕਹਿ ਗਿਆ ਪੜ੍ਹੋ ਲਿਖੋ ਅੱਗੇ ਬੜੋ ਪਰ ਜੇ ਹਿੰਦੂ ਮੁਸਲਿਮ ਸਿੱਖ ਇਸਾਈ ਆਜ਼ਾਦ ਖੜ੍ਹੇ ਹੋਣਗੇ ਅਤੇ ਮੈਂ ਉਹਨਾਂ ਦਾ ਸਾਥ ਦਊਂਗਾ ਖੁੱਲ੍ਹ ਕੇ ਜੀ ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ ਸੋ ਇਹ ਸਾਨੂੰ ਨੀਟੂ ਸ਼ਟਰਾਂ ਵਾਲਾ ਦੇਖ ਸਕਦੇ ਹੋ ਕਿ ਆਪਣੀ ਬਾਈਕ ਤਿਆਰ ਕਰਦੇ ਪਏ ਨੇ ਜੋ ਇਹ ਸਪੀਕਰ ਹੈ ਇਹਨਾਂ ਨੇ ਬਾਈਕ 'ਤੇ ਲਾਉਣਾ ਹੈ ਅਤੇ ਇਸ ਤਰੀਕੇ ਦੇ ਨਾਲ ਜਿਹੜਾ ਚੋਣਾਂ ਦਾ ਪ੍ਰਚਾਰ ਕਰਨਾ ਹੈ ਸੋ ਇਸ ਪੇਸ਼ਕਸ਼ ਦੇ ਵਿੱਚ ਨਹੀਂ ਦੇਖਦੇ ਰਹੋ ਪੰਜਾਬੀ ਨੈਸ਼ਨਲ ਟੀ ਵੀ ਉਮੀਦ ਤੁਹਾਡੀ ਕੋਸ਼ਿਸ਼ ਸਾਡੀ ਸਤਿ ਸ਼੍ਰੀ ਅਕਾਲ